मैं कभी एक्टिंग सीखी नहीं सी और एकदम ही मैं चांस मिल गया एक्टिंग का। फर्स्ट शूट ते अपने गया, स्टिल फोटोग्राफ्स का शूट सी। बहुत मैं सरप्राइज हुई कि मेल एक्टर को भी मेकअप लगता है। बॉलीवुड के पंजाबी अदाकारा जिन्हों दिनेश मोहन डेट करना चाहूंगे, रेखा जी, मैं बहुत फ्रस्ट्रेटेड सी बिकॉज मैं लग्या कि मैं एक्टिंग बिल्कुल नहीं आती है। इवन फैंस कहने के पैदा हो गए थोड़े उत्ते मतलब ऐसी गल्ला करोगे तो मैं ब्लश करने लग गया। जो मेरा लुक है और जो मेरी एज है वो मेरा ट्रम्प कार्ड है। सर कोई एक ऐसा नाम जिदे नाल तुसी एक्स्ट्रा मैरिटल अफेयर रखना चाहो? प्रियंका चोपड़ा बहुत अच्छा नाम है। हेलो एंड वेलकम, तुसी देख रहे हो एबीपी सांझा, तो मैं हां बल्ली बाट। असी अक्सर ही कहने कि एज इज जस्ट ए नंबर, पर एक इंसान ऐसा है जिन्होंने साबित किया है एज इज जस्ट ए नंबर, द एक्टर, द मॉडल, द इन्फ्लुएंसर दिनेश मोहन जी। दिनेश जी वेरी वेलकम करदा थोड़ा मैं, क्योंकि आफ्टर ए वेरी लॉन्ग टाइम सानू पता नहीं सी कि साडी मुलाकात इस तरीके नाल होवेगी। सो थोड़ा निग्गा जी आयां नू करदे एबीपी सांझा ते। थैंक यू सो मच जी, मैनू बहुत खुशी है कि अल्टीमेटली मैं थोड़े नाल गल कर रहा हां जी। देखो दिनेश जी, साड़ी मुलाकात किन्ने चांसेस रह गए है ना? पहला तो देखो मैं डेली थोड़े को आना सीगा, ड्यू टू सम रीजन वो साडा कुछ रस्ते दे विच प्रॉब्लम हो गई, असी नहीं पहुँच पाए। दैन तुसी हुण चंडीगढ़ दे विच हो, हुण कोविड रिस्ट्रिक्शन ने, तो साड़ी मुलाकात इस तरीके दे नाल हो रही है। बट आई एम फीलिंग ब्लेस्ड कि फाइनली देर आए दुरुस्त आए साड़ी मुलाकात हो रही है जी। एग्जैक्टली, बिल्कुल सही गल है जी। सर सेहतां किवें ने, की हाल चाल, की चल रहा है जिंदगी दे विच कोविड तों इलावा? मेहरबानी है उपर वाले दी, सेहत ठीक है, ध्यान रख रहे हैं अपना और अपनी एनवायरनमेंट दा, अपनी मेंटल और फिजिकल हेल्थ दा ध्यान रख रहे हैं। फिलहाल टचवुड सब कुछ ठीक चल रहा है जी। हुण तां दिनेश जी थोड़ियां इन्नी ज्यादा इंटरव्यूज हो गया, हर किसी नूं थोड़ी स्ट्रगल बारे पता है, थोड़ी कहानी बारे पता है, पर मैं ये कहना चाहूंगा एक स्ट्रगल तो होंगी आर्टिस्ट बनने तो पहला, पर एक स्ट्रगल आर्टिस्ट बनने तो बाद भी जारी रहती है। सो मैं जानना चाहूंगा वो स्ट्रगल किवें दी चल रही है दिनेश मोहन धुना की? देखिए शुरू विच मैनूं काफी स्ट्रगल, मतलब जो मैं ट्रांजिशन की फ्रॉम मॉडलिंग टू एक्टिंग, मैनूं थोड़ी जी दिक्कत आई सी, क्योंकि मॉडलिंग तो यू नो स्टिल फोटोग्राफ्स हैं या तुसी पोज देने हैं कैमरे दे अगे, कोई एक्सप्रेशन या डायलॉग या कुछ नहीं हैगा। और मैं कभी एक्टिंग सीखी नहीं सी और एकदम ही मैनूं चांस मिल गया एक्टिंग दा। सो थोड़ा जा मैं नर्वस सी, और जो मैं फर्स्ट सीरियल कीता सी जी टीवी वास्ते, ओदे च मेरा एक्सपीरियंस जड़ा है एज एन एक्टर, जो मैं खुद एक होंदा ना सेल्फ सेटिस्फेक्शन कि तुसी अपने आप नूं एज एन एक्टर पसंद करदे हो या नहीं करदे। ऑफ कोर्स लोगों ने तारीफ की क्योंकि सीरियल अच्छा सी, स्टोरी अच्छी सी, मेरा रोल अच्छा सी, बट मैं बहुत फ्रस्ट्रेटेड सी बिकॉज मैनूं लग्या कि मैनूं एक्टिंग बिल्कुल नहीं आती है। सो ओ फिर यूट्यूब तो वीडियो देख के या अच्छे फ्रेंड्स जिहड़े एक्टिंग विच काफी सालां तों सी उहनां तों गाइडेंस लैके, और ओ स्ट्रगल रहा मेरा जरूर। बाकी जिथों तक इंडस्ट्री दा सवाल है या कम दा सवाल है, बहुत वेलकम किया मैंने इंडस्ट्री ने विद ओपन आर्म्स, और इंडस्ट्री के अंदर जो स्ट्रगल है मेरा वो कोई खास नहीं रहा, मतलब एडी इंटरेस्टिंग स्पाइसी स्टोरी है नहीं मेरी स्ट्रगल दी। ਸੀ ਕੰਸੀਡਰ ਕਰ ਸਕਦੇ ਹਾਂ ਕਿ ਤੁਹਾਡੀ ਲਾਈਫ ਦੇ ਵਿੱਚ, ਜਰਨੀ ਦੇ ਵਿੱਚ ਡਿਜੀਟਲ ਦਾ ਬਹੁਤ ਵੱਡਾ ਰੋਲ ਰਿਹਾ, ਜਿਵੇਂ ਤੁਸੀਂ ਕਿਹਾ ਕਿ ਮੈਂ ਡਿਜੀਟਲ ਤੋਂ ਹੀ ਹਿੱਟ ਹੋਇਆ, ਮੈਂ ਡਿਜੀਟਲ ਤੋਂ ਹੀ ਬਹੁਤ ਕੁਝ ਸਿੱਖਿਆ। ਬਿਲਕੁਲ, ਜਿਹੜੀ ਹੈ ਆਨਲਾਈਨ ਮੀਡੀਅਮ ਹੈ ਜੋ ਵੀ, ਉਹਨਾਂ ਦਾ ਬਹੁਤ ਵੱਡਾ ਰੋਲ ਰਿਹਾ ਮੇਰੀ ਕਰੀਅਰ ਦੇ ਵਿੱਚ। ਔਰ ਆਈ ਹੋਪ ਆਈ ਯੂ ਹੈਵ ਕੁਐਸਚਨ ਤੁਹਾਡਾ ਆਨਲਾਈਨ ਉਹਦੇ ਬਾਰੇ ਜੀ, ਹੈ ਨਾ ਜੀ? ਕਿਉਂਕਿ ਮੈਂ ਜਦੋਂ ਫਸਟ ਸ਼ੂਟ ਤੇ ਆਪਣੇ ਗਿਆ, ਸਟਿਲ ਫੋਟੋਗ੍ਰਾਫਸ ਦਾ ਸ਼ੂਟ ਸੀ, ਔਰ ਫੋਨ ਤਾਂ ਨਵਾਂ ਨਵਾਂ ਲਿਆ ਸੀ, ਕੈਮਰੇ ਵਾਲਾ ਯੇ ਵੋ, ਘਰੋਂ ਬਾਹਰ ਜਾਣ ਲੱਗ ਗਿਆ ਸੀ, ਫੋਟੋਆਂ ਖਿੱਚਣ ਦਾ ਸ਼ੌਕ ਹੋ ਗਿਆ ਸੀ। ਸੋ ਮੈਂ ਮੇਕਅਪ ਲੱਗ ਰਿਹਾ ਸੀ ਜਦੋਂ, ਤਾਂ ਮੈਂ ਬਹੁਤ ਮੈਨੂੰ ਸਰਪ੍ਰਾਈਜ਼ ਹੋਈ ਕਿ ਮੇਲ ਐਕਟਰ ਨੂੰ ਵੀ ਮੇਕਅਪ ਲੱਗਦਾ, ਮੇਲ ਮਾਡਲ ਨੂੰ ਵੀ ਮੇਕਅਪ ਲੱਗਦਾ, ਤੇ ਇੱਕ ਅਜੀਬ ਜੀ ਐਕਸਾਈਟਮੈਂਟ ਸੀ। ਤੇ ਮੈਨੂੰ ਲੱਗਿਆ ਇਸ ਪ੍ਰੋਸੈਸ ਦਾ ਮੈਂ ਇੱਕ ਵੀਡੀਓ ਬਣਾ ਲਾਂ ਜਾਂ ਇੱਕ ਫੋਟੋ ਖਿੱਚ ਲਾਂ, ਸੈਲਫੀ ਖਿੱਚ ਲਾਂ, ਤੇ ਉਹ ਮੈਂ ਅਪਲੋਡ ਕੀਤਾ। ਜਦੋਂ ਮੈਂ ਅਪਲੋਡ ਕੀਤਾ ਤੇ ਮੇਰੀ ਫਰੈਂਡ ਲਿਸਟ ਫੇਸਬੁੱਕ ਤੇ ਸੀ ਮੈਂ, ਔਰ ਫਰੈਂਡ ਲਿਸਟ ਕੋਈ ਲੰਬੀ ਚੌੜੀ ਸੀ ਨਹੀਂ, ਤੇ ਰਿਸ਼ਤੇਦਾਰਾਂ ਦੇ ਬਹੁਤ ਅੱਛੇ ਕਮੈਂਟਸ ਆਏ ਕਿ ਕੀ ਕਰ ਰਹੇ ਹੋ, ਕੋਈ ਨਵਾਂ ਕੰਮ ਕਰ ਰਹੇ ਹੋ। ਮੈਂ ਫਿਰ ਸਭ ਨੂੰ ਦੱਸਿਆ ਕਿ ਮੈਂ ਮਾਡਲਿੰਗ ਕਰ ਰਿਹਾ, ਤਾਂ ਦੇ ਵਰ ਵੈਰੀ ਥ੍ਰਿਲਡ। ਉੱਥੋਂ ਮੈਂ ਰਿਅਲਾਈਜ਼ ਕੀਤਾ ਕਿ ਸੋਸ਼ਲ ਮੀਡੀਆ ਜਿਹੜਾ ਹੈ ਉਹਦੀ ਸਿਰਫ ਇੱਕ ਐਵੇਂ ਟਾਈਮ ਪਾਸ ਵਾਲੀ ਵੈਲਿਊ ਨਹੀਂ ਹੈ ਕਿ ਤੁਸੀਂ ਮਤਲਬ ਦੂਸਰਿਆਂ ਦਾ ਪ੍ਰੋਫਾਈਲ ਦੇਖ ਰਹੇ ਹੋ ਜਾਂ ਐਵੇਂ ਹੀ ਟਾਈਮ ਪਾਸ ਕਰ ਰਹੇ ਹੋ। ਤੁਸੀਂ ਆਪਣੇ ਕੰਮ ਦੇ ਬਾਰੇ ਜੇ ਉੱਥੇ ਗੱਲ ਕਰੋਗੇ ਪੋਜ਼ਿਟਿਵਲੀ, ਕੰਸਟਰਕਟਿਵਲੀ, ਇੱਕ ਜਰਨੀ ਆਪਣਾ ਦੱਸੋਗੇ, ਤਾਂ ਸੋਸ਼ਲ ਮੀਡੀਆ ਦੇ ਉੱਪਰ ਤੁਹਾਨੂੰ ਕਾਫੀ ਪ੍ਰੋਮੀਨੈਂਸ ਮਿਲ ਸਕਦੀ ਹੈ। ਸੋ ਮੇਰਾ ਸਾਰਾ ਕਰੀਅਰ ਸੋ ਟੂ ਸੇ ਸੋਸ਼ਲ ਮੀਡੀਆ ਦੇ ਉੱਪਰ ਹੀ ਬਿਲਟ ਅਪ ਹੈ, ਇੰਸਟਾਗ੍ਰਾਮ ਤੇ, ਫੇਸਬੁੱਕ ਤੇ। ਔਰ ਮੈਂ ਕੋਈ ਮੈਨੇਜਰ ਨਹੀਂ ਰੱਖਿਆ ਹੋਇਆ, ਸੋਸ਼ਲ ਮੀਡੀਆ ਮੈਨੇਜਰ ਨਹੀਂ ਰੱਖਿਆ ਹੋਇਆ, ਕਿਉਂਕਿ ਸ਼ੁਰੂ ਤੋਂ ਸੋਸ਼ਲ ਮੀਡੀਆ ਹੈਂਡਲ ਕਰਕੇ ਮੈਂ ਖੁਦ ਹੀ ਐਕਸਪਰਟ ਹੋ ਚੁੱਕਿਆ ਹਾਂ। ਰਾਈਟ,
ਦਿਨੇਸ਼ ਜੀ ਮੈਨੂੰ ਇੱਕ ਗੱਲ ਦਾ ਜਵਾਬ ਦਿਓ ਕਿ ਤੁਹਾਨੂੰ ਜਿਵੇਂ ਕਿ ਹੁਣ ਇੰਨੇ ਸਾਰੇ ਲੋਕ ਪਿਆਰ ਕਰਦੇ ਨੇ, ਤੁਹਾਡੀ ਫੋਟੋਜ਼ ਨੂੰ ਪਿਆਰ ਕਰਦੇ, ਤੁਹਾਡੇ ਕੰਮ ਨੂੰ ਪਿਆਰ ਕਰਦੇ, ਤੁਹਾਡੀ ਵੀਡੀਓਜ਼ ਨੂੰ ਪਿਆਰ ਕਰਦੇ ਆ, ਤੁਹਾਨੂੰ ਕਿਤੇ ਮਲਾਲ ਹੁੰਦਾ ਕਿ ਅਗਰ ਮੇਰੇ ਅੰਦਰ ਕੋਈ ਟੈਲੈਂਟ ਸੀਗਾ ਤਾਂ ਉਹਨੂੰ ਮੈਂ ਲਿਆਉਂਦੇ ਲਿਆਉਂਦੇ ਬਾਹਰ ਬਹੁਤ ਦੇਰ ਕਰ ਦਿੱਤੀ? ਬਿਲਕੁਲ ਵੀ ਨਹੀਂ, ਬਿਲਕੁਲ ਕੋਈ ਮਲਾਲ ਨਹੀਂ ਹੈ, ਕਿਉਂਕਿ ਬਹੁਤ ਸਾਲ ਮੇਰਾ ਸਟਰਗਲ ਡਿਪਰੈਸ਼ਨ ਦੇ ਨਾਲ ਔਰ ਬੜੀ ਮੈਡੀਕਲ ਏਲਮੈਂਟਸ ਦੇ ਨਾਲ ਰਿਹਾ। ਉਸ ਦੌਰਾਨ ਜੇ ਮੈਨੂੰ ਕੁਝ ਆਉਂਦਾ ਵੀ ਤੇ ਮੈਂ ਕਰ ਨਹੀਂ ਸਕਣਾ ਸੀ ਬਿਲਕੁਲ ਵੀ, ਕਿਉਂਕਿ ਮੇਰੀ ਆਪਣੀ ਸਟਰਗਲ ਬਹੁਤ ਅਜੀਬ ਚੱਲ ਰਹੀ ਸੀ। ਸੋ ਐਵਰੀਥਿੰਗ ਹੈਪਨਡ ਐਟ ਦ ਰਾਈਟੈਸਟ ਟਾਈਮ। ਜੋ ਮੇਰਾ ਲੁੱਕ ਹੈ ਔਰ ਜੋ ਮੇਰੀ ਏਜ ਹੈ ਉਹ ਮੇਰਾ ਟਰੰਪ ਕਾਰਡ ਹੈ, ਜੋ ਮੇਰੇ ਚਿੱਟੇ ਵਾਲ ਹੈ ਜਾਂ ਦਾੜੀ ਮੁੱਛ ਹੈ ਚਿੱਟੀ, ਦੀਜ਼ ਆਰ ਮਾਈ ਟਰੰਪ ਕਾਰਡਸ। ਔਰ ਬਿਲਕੁਲ ਸਹੀ ਮੌਕੇ ਤੇ ਰੱਬ ਨੇ ਮੈਨੂੰ ਇਸ ਲਾਈਨ ਦੇ ਵਿੱਚ ਭੇਜਿਆ ਔਰ ਬਹੁਤ ਖੁਸ਼ ਹਾਂ ਮੈਂ ਕਿ ਆਈ ਐਂਟਰਡ ਐਟ ਦਿਸ ਸਟੇਜ। ਤੁਸੀਂ ਇਸ ਉਮਰ ਦੇ ਵਿੱਚ ਵੀ ਘੱਟ ਉਮਰ ਜਿਹੜੇ ਮਾਡਲ ਸੀ ਸਾਰਿਆਂ ਨੂੰ ਮਾਤ ਪਾਉਂਦੇ ਹੋ। ਫੀਮੇਲ ਅਟਰੈਕਸ਼ਨ ਦੀ ਗੱਲ ਕਰਾਂਗਾ, ਫੀਮੇਲ ਫੈਨਸ ਕਿੰਨੀਆਂ ਕੁ ਫਿਦਾ ਹੁੰਦੀਆਂ ਨੇ ਤੁਹਾਡੇ ਉੱਤੇ? ਤੁਸੀਂ ਮਤਲਬ ਐਂਤੀਆ ਗੱਲਾਂ ਕਰੋਗੇ ਤੇ ਮੈਂ ਬਲਸ਼ ਕਰਨ ਲੱਗ ਜਾਵਾਂਗਾ। ਸਰ ਜੀ ਅਸੀਂ ਚਾਹੁੰਦੇ ਹਾਂ ਕਿ ਤੁਸੀਂ ਕਰੋ, ਤੁਹਾਡੇ ਨਾਲ ਅਸੀਂ ਵੀ ਕਰੀਏ। ਦੇਖੀਏ ਜੀ, ਅਟੈਂਸ਼ਨ ਆਫ ਕੋਰਸ, ਵਾਂਸ ਯੂ ਬਿਕਮ ਅ ਪਬਲਿਕ ਫਿਗਰ, ਤੁਸੀਂ ਸੋਸ਼ਲ ਮੀਡੀਆ ਦੇ ਉੱਪਰ ਆਉਂਦੇ ਹੋ ਤੇ ਹਰ ਤਰ੍ਹਾਂ ਦੀ ਅਟੈਂਸ਼ਨ ਤੁਹਾਨੂੰ ਮਿਲਦੀ ਹੈ ਜੀ। ਪਰ ਮੇਰਾ ਫੋਕਸ ਜਿਹੜਾ ਨਾ ਉਹ ਐਸੀ ਕਿਸੇ ਅਟੈਂਸ਼ਨ ਦੇ ਉੱਪਰ ਬਿਲਕੁਲ ਹੈ ਨਹੀਂ, ਕਿਉਂਕਿ ਮੈਂ ਬਹੁਤ ਕੰਮ ਆਪਣੇ ਕੰਮ ਦੇ ਵੱਲ ਬਹੁਤ ਜ਼ਿਆਦਾ ਡੈਡੀਕੇਟਡ ਹੈ, ਮਤਲਬ ਐਡਾ ਡੈਡੀਕੇਟਡ ਕਿ ਮੇਰੇ ਆਸ-ਪਾਸ ਦੇ ਲੋਕ ਕਈ ਵਾਰੀ ਦੁਖੀ ਹੋ ਜਾਂਦੇ ਨੇ ਕਿ ਯਾਰ ਕੰਮ ਤੋਂ ਇਲਾਵਾ ਵੀ ਕੋਈ ਲਾਈਫ ਹੈ। ਮਤਲਬ ਤੁਸੀਂ ਕਹਿ ਸਕਦੇ ਕਿ ਮੈਂ ਹੌਰਸ ਬਲਾਈਂਡ ਲਾ ਕੇ ਚੱਲਦਾ ਹਮੇਸ਼ਾ, ਨਾ ਇੱਧਰ ਤੇ ਨਾ ਉੱਧਰ। ਬਿਲਕੁਲ, ਐਬਸੋਲੂਟਲੀ। ਕੋਈ ਇਦਾਂ ਦੀ ਫੀਮੇਲ ਤੁਹਾਨੂੰ ਅਟੈਂਸ਼ਨ ਮਿਲੀ ਹੋਵੇ ਜਾਂ ਕੋਈ ਇਦਾਂ ਦਾ ਕੰਪਲੀਮੈਂਟ ਫੀਮੇਲ ਵੱਲੋਂ ਮਿਲਿਆ ਹੋਵੇ, ਤੁਸੀਂ ਸ਼ੌਕਡ ਹੋਗੇ ਕਿ ਯਾਰ ਇਦਾਂ ਵੀ ਹੋ ਸਕਦਾ ਹੈ? ਮੈਂ ਬਹੁਤ ਵਾਰੀ ਦੱਸਿਆ ਔਰ ਇੱਕ ਵਾਰੀ ਨੀ ਕਈ ਵਾਰੀ ਇਹ ਇੰਸੀਡੈਂਟ ਹੋਏ ਨੇ ਕਿ ਕੋਈ ਲੇਡੀ ਜਿਹੜੀ ਆ ਉਹ ਆਪਣੇ ਹਸਬੈਂਡ ਦੇ ਨਾਲ ਆਈ ਹੈ ਔਰ ਮੈਨੂੰ ਰੋਕਿਆ ਔਰ ਕਿਹਾ ਕਿ ਤੁਹਾਡੀ ਪਰਸਨੈਲਿਟੀ ਦੇਖੋ ਕਿੰਨੀ ਅੱਛੀ ਹੈ ਔਰ ਇਹ ਮੇਰਾ ਹਸਬੈਂਡ ਹੈ, ਇਹਨੂੰ ਦੇਖੋ ਔਰ ਇਹਨੂੰ ਸ਼ਰਮ ਨੀ ਆਉਂਦੀ ਔਰ ਇਹਨਾਂ ਤੋਂ ਕੁਛ ਸਿੱਖੋ। ਤੇ ਮੈਂ ਕਈ ਵਾਰੀ ਕਹਿ ਦੇਣਾ ਲੇਡੀਜ਼ ਨੂੰ ਕਿ ਪਤੀ ਹੈ ਤੁਹਾਡਾ ਥੋੜਾ ਤੇ ਤਰਸ ਖਾਓ। ਸਰ ਅੰਦਰੋਂ ਅੰਦਰੋਂ ਕੀ ਫੀਲਿੰਗ ਚੱਲ ਰਹੀ ਹੁੰਦੀ ਉਦੋਂ? ਤੁਸੀਂ ਇਹ ਤਾਂ ਤੁਸੀਂ ਕਹਿ ਦਿੰਦੇ ਆਪਣੇ ਵਰਡਸ, ਅੰਦਰੋਂ ਕੀ ਫੀਲਿੰਗ ਚੱਲਦੀ ਆ? ਮਤਲਬ ਗ੍ਰੈਟੀਟਿਊਡ ਤੇ ਦੇਖੋ ਇੱਕ ਹੈ ਹੀ, ਥੈਂਕਸ ਤੇ ਹੈ ਹੀ, ਬਟ ਥੋੜਾ ਐਂਬੈਰਸਮੈਂਟ ਹੁੰਦੀ ਹੈ ਕਿ ਯਾਰ ਕਿੰਨੀ ਮਤਲਬ ਅਨਕੰਫਰਟੇਬਲ ਜੀ ਸਿਚੁਏਸ਼ਨ ਕ੍ਰੀਏਟ ਕਰ ਦਿੰਦੇ ਆ ਕੁਝ ਲੋਕ ਕਈ ਵਾਰੀ ਜੀ। ਸਰ ਸਾਰਿਆਂ ਦੀ ਲਾਈਫ ਬਹੁਤ ਸਮੂਥ ਚੱਲ ਰਹੀ ਸੀ ਪਿਛਲੇ ਪਰ 2-3 ਸਾਲਾਂ ਤੋਂ, ਇੱਕ ਐਸਾ ਵਰਡ ਸਾਰਿਆਂ ਦੇ ਲਾਈਫ ਦੇ ਵਿੱਚ ਸ਼ਾਮਲ ਹੋਇਆ ਕਿ ਸਾਰਾ ਕੁਝ ਉਥਲ ਪਥਲ ਹੋ ਗਿਆ, ਨਾਮ ਹੈ ਕੋਵਿਡ। ਕੋਵਿਡ ਨੇ ਤੁਹਾਡੀ ਲਾਈਫ ਨੂੰ ਕਿੰਨਾ ਕੁ ਡਿਸਟਰਬ ਕੀਤਾ, ਕਿੰਨਾ ਕੁਛ ਚੇਂਜਸ ਤੁਹਾਨੂੰ ਆਪਣੇ ਅੰਦਰ ਲਿਆਉਣੇ ਪਏ, ਜਾਂ ਜਿਹੜੀ ਤੁਹਾਡੀ ਰੂਟੀਨ ਸੀਗੀ ਡੇਲੀ ਦੀ ਉਹ ਕਿੰਨੀ ਕੁ ਚੇਂਜ ਹੋਈ ਆ? ਦੇਖੋ ਸਰ, ਮੈਂ ਨਾ ਥੋੜਾ ਜਿਹਾ ਹਰ ਚੀਜ਼ ਨੂੰ ਪੋਜ਼ਿਟਿਵਲੀ ਲੈਣ ਦੀ ਕੋਸ਼ਿਸ਼ ਕਰਨਾ। ਮੈਂ ਬਹੁਤ ਜ਼ਿਆਦਾ ਟਰੈਵਲ ਕਰ ਰਿਹਾ ਸੀ, ਬਹੁਤ ਸ਼ੂਟ ਕਰ ਰਿਹਾ ਸੀ ਕੋਵਿਡ ਤੋਂ ਪਹਿਲੇ 2019 ਦੇ ਐਂਡ ਵਿੱਚ, 2020 ਦੇ ਸ਼ੁਰੂ ਵਿੱਚ, ਔਰ ਫਿਰ ਇੱਕਦਮ ਮੈਂ ਆ ਗਿਆ ਔਰ ਮੈਨੂੰ ਘਰ ਆਉਣਾ ਪਿਆ ਔਰ ਘਰ ਹੀ ਰੁਕਣਾ ਪਿਆ, ਸਭ ਕੁਛ ਕੈਂਸਲ ਹੋ ਗਿਆ। ਇੱਕ ਹਫ਼ਤਾ ਕੁ ਮੈਨੂੰ ਬਹੁਤ ਸਫੋਕੇਸ਼ਨ ਹੋਈ, ਬਹੁਤ ਫਰਸਟ੍ਰੇਸ਼ਨ ਹੋਈ ਕਿ ਹੁਣ ਕਿੱਦਾਂ ਟਾਈਮ ਪਾਸ ਹੋਊਗਾ, ਬਿਕੋਜ਼ ਆਈ ਵਾਜ਼ ਸੋ ਯੂਜ਼ ਟੂ ਟਰੈਵਲਿੰਗ ਐਂਡ ਯੂ ਨੋ ਆਪ ਜਾ ਰਹੇ ਹੋ ਕੰਮ ਤੇ, ਤੁਹਾਨੂੰ ਇੱਕ ਮਤਲਬ ਵਰਕ ਸੈਟਿਸਫੈਕਸ਼ਨ ਹੁੰਦਾ, ਕੰਮ ਤੋਂ ਇੱਕ ਰਿਟਰਨ ਮਿਲਦਾ ਤੁਹਾਨੂੰ। ਪਰ ਫਿਰ ਮੈਨੂੰ ਲੱਗਿਆ ਕਿ ਹੁਣ ਜੋ ਵੀ ਸਿਚੁਏਸ਼ਨ ਹੈ, ਮੈਂ ਇਸ ਤੋਂ ਵੀ ਵਰਸ ਸਿਚੁਏਸ਼ਨਸ ਦੇਖੀਆਂ ਨੇ ਔਰ ਉਹਨਾਂ ਤੋਂ ਨਿਕਲਿਆ ਵਾਂ, ਐਂਡ ਮੈਂ ਫਿਰ ਡਿਸਾਈਡ ਆ ਕੀਤਾ ਕਿ ਮੈਂ ਆਪਣੀ ਫਿਟਨੈਸ, ਆਪਣੀ ਇਮਿਊਨਿਟੀ ਔਰ ਆਪਣੀ ਮੈਂਟਲ ਹੈਲਥ ਜਿਹੜੀ ਆ ਉਹ ਹੋਰ ਵਧੀਆ ਇਸ ਪੀਰੀਅਡ ਵਿੱਚ, ਇਹਨੂੰ ਮੈਂ ਇੰਝ ਲੈਣਾ ਕਿ ਮੈਂ ਆਪਣੇ ਆਪ ਨੂੰ ਜਦੋਂ ਲੋਕਾਂ ਦੇ ਸਾਹਮਣੇ ਦੁਬਾਰਾ ਆਵਾਂ ਤੇ ਹੋਰ ਵੀ ਵਧੀਆ ਕਰਕੇ ਆਪਣੇ ਆਪ ਨੂੰ ਮੈਂ ਪੇਸ਼ ਕਰਾਂ। ਸੋ ਉਸੀ ਕੋਸ਼ਿਸ਼ ਦੇ ਉੱਪਰ ਮੈਨੂੰ ਕੋਵਿਡ ਹੋਇਆ ਵੀ, ਸੈਕਿੰਡ ਵੇਵ ਵਿੱਚ ਹੋ ਗਿਆ ਸੀ ਮੈਨੂੰ ਕੋਵਿਡ। ਮੈਂ ਇੱਕ ਸ਼ੂਟ ਵਾਸਤੇ ਗਿਆ ਸੀ ਔਰ ਬੜੀ ਫੇਮਸ ਪੰਜਾਬੀ ਐਕਟਰੈਸ ਹੈ ਉਹਨਾਂ ਦੇ ਨਾਲ ਸ਼ੂਟ ਸੀ ਮੇਰਾ, ਔਰ ਉਸ ਤੋਂ ਬਾਅਦ ਮੈਨੂੰ ਘਰ ਆਉਂਦਿਆਂ ਕੋਵਿਡ ਹੋ ਗਿਆ। ਉਹਨੂੰ ਪਤਾ ਨੀ ਉਹਨਾਂ ਦੀ ਉਹਦਾ ਅਸਰ ਸੀ। ਸਰ ਐਕਟਰੈਸ ਦਾ ਖੁਮਾਰ ਵੀ ਹੋ ਸਕਦਾ ਹੈ ਜੀ ਜੀ, ਉਹੀਓ ਮੈਂ ਕਹਿ ਰਿਹਾ ਕਿ ਕਰੋਨਾ ਨੇ ਕਿਹਾ ਕਿ ਤੂੰ ਕੱਲੇ ਕੱਲੇ ਕਿਉਂ ਮਿਲ ਕੇ ਆ ਰਿਹਾ, ਮੈਂ ਵੀ ਆਵਾਂਗਾ ਨਾਲ। Hats off to you sir, ਜਿਹੜੀ ਤੁਹਾਡੀ ਡੈਡੀਕੇਸ਼ਨ ਆ, ਜਿਹੜੀ ਤੁਹਾਡੀ ਮਿਹਨਤ ਆ, ਉਹਨੂੰ ਬਹੁਤ ਵੱਡਾ ਸਲੂਟ ਜਾਂਦਾ ਹੈ। ਅਸੀਂ ਪੰਜਾਬੀ ਮੂਵੀਜ਼ ਦੀ ਗੱਲ ਕਰ ਰਹੇ ਸੀ, ਦੁਬਾਰਾ ਗੱਲ ਕਰਦੇ ਹਾਂ, ਤੁਸੀਂ ਇੱਕ ਦੋ ਪੰਜਾਬੀ ਮੂਵੀਜ਼ ਕੀਤੀਆਂ ਪਰ ਉਸ ਤੋਂ ਬਾਅਦ ਸ਼ੂਟ ਵੀ ਦੁਬਾਰਾ ਸ਼ੁਰੂ ਹੋਏ, ਕੋਵਿਡ ਖਤਮ ਵੀ ਹੋਇਆ, ਬਟ ਤੁਸੀਂ ਹਜੇ ਪੰਜਾਬੀ ਮੂਵੀਜ਼ ਦੇ ਵਿੱਚ ਜ਼ਿਆਦਾ ਨਜ਼ਰ ਨਹੀਂ ਆ ਰਿਹਾ, ਕੋਈ ਖਾਸ ਕਾਰਨ, ਕੋਈ ਖਾਸ ਵਜ੍ਹਾ? ਜੀ ਮੈਂ ਪੰਜਾਬੀ ਮੂਵੀ ਇੱਕ ਕੀਤੀ ਹੈ, ਹਾਈ ਐਂਡ ਯਾਰੀਆ, ਔਰ ਮੈਂ ਜੱਸੀ ਗਿੱਲ ਜੀ ਦੇ ਫਾਦਰ ਦਾ ਰੋਲ ਕੀਤਾ ਜੀ। ਉਸ ਤੋਂ ਬਾਅਦ ਜਦੋਂ ਕੋਰੋਨਾ ਸ਼ੁਰੂ ਹੋਇਆ ਤੇ ਮੇਰੇ 2-3 ਪ੍ਰੋਜੈਕਟ ਬਿਲਕੁਲ ਫਾਈਨਲ ਸਟੇਜਸ ਦੇ ਉੱਪਰ ਸੀ ਔਰ ਕਾਫੀ ਅੱਛੇ ਐਕਟਰਸ ਦੇ ਨਾਲ ਸੀ, ਹੋਰ ਐਸੀ ਪਾਸੇ ਪੰਜਾਬ ਵਾਲੀ ਸਾਈਡ ਤੇ UK ਜਾ ਕੇ ਸ਼ੂਟ ਹੋਣੇ ਸੀ ਔਰ ਬਹੁਤ ਅੱਛੇ ਮੈਨੂੰ ਉਹ ਪ੍ਰੋਜੈਕਟ ਲੱਗੇ, ਬਟ ਐਵਰੀਥਿੰਗ ਫੈਲ ਅਪਾਰਟ, ਉਹ ਕੋਈ ਵੀ ਪ੍ਰੋਜੈਕਟ ਹਾਲੇ ਤੱਕ ਸਿਰੇ ਚੜਿਆ ਨਹੀਂ। ਔਰ ਉਸ ਤੋਂ ਬਾਅਦ ਮੈਂ ਪੰਜਾਬ ਵਿੱਚ ਸ਼ੂਟ ਕਰ ਰਿਹਾ ਇੱਕ ਮੂਵੀ ਦਾ, ਮਗਰ ਉਹ ਹੈ ਹਿੰਦੀ ਮੂਵੀ,
ਔਰ ਪਰ ਸ਼ੂਟ ਪੰਜਾਬ ਵਿੱਚ ਚੱਲ ਰਿਹਾ ਉਹਦੇ ਦੋ ਸ਼ੈਡਿਊਲ ਹੋ ਚੁੱਕੇ ਨੇ ਇੱਕ ਸ਼ੈਡਿਊਲ ਹਾਲੀ ਹੋਣਾ ਬਾਕੀ ਹੈ ਸਰ ਤੁਸੀਂ ਦੇਖੋ ਕਦੋਂ ਹੁੰਦਾ ਜਿਹੜੀ ਚੀਜ਼ਾਂ ਵਰਕ ਨਹੀਂ ਕਰਦੇ ਜਿਵੇਂ ਤੁਸੀਂ ਕਿਹਾ ਕਿ ਮੈਂ ਮੂਵੀਜ਼ ਕੀਤੀਆਂ ਹੈ ਨਾ ਜਾਂ ਉਹਨਾਂ ਦਾ ਸ਼ੂਟ ਸ਼ੁਰੂ ਨਹੀਂ ਹੋਇਆ ਜਾਂ ਕੋਈ ਅੱਗੇ ਦੁਬਾਰਾ ਕੋਈ ਕਾਲ ਨਹੀਂ ਆਉਂਦੀ ਤਾਂ ਇਹਦਾ ਮੇਨਲੀ ਕਾਰਨ ਤੁਸੀਂ ਕੀ ਮੰਨਦੇ ਹੋ ਪ੍ਰੋਡਕਸ਼ਨ ਹਾਊਸ ਦਾ ਪ੍ਰੋਡਿਊਸਰ ਜਾਂ ਫਿਰ ਕੋਈ ਹੋਰ ਐਕਸ ਵਾਈ ਜ਼ੈਡ ਰੀਜ਼ਨ ਹੈਗਾ ਜੀ ਨਹੀਂ ਇਸ ਵੇਲੇ ਤਾਂ ਕੋਵਿਡ ਇਜ਼ ਦਾ ਓਨਲੀ ਰੀਜ਼ਨ ਕਿਉਂਕਿ ਕੋਵਿਡ ਦੇ ਵਜ੍ਹਾ ਨਾਲ ਸਾਰੀ ਪਲਾਨਸ ਜਿਹੜੀਆਂ ਉਹ ਅੱਗੇ ਪਿੱਛੇ ਹੋ ਗਈਆਂ ਲੋਕਾਂ ਦੀਆਂ ਫਾਈਨੈਂਸ਼ੀਅਲ ਜਿਹੜੀਆਂ ਕੈਲਕੂਲੇਸ਼ਨਸ ਆ ਉਹ ਸਭ ਚੇਂਜ ਹੋ ਗਈਆਂ ਇੰਡਸਟਰੀ ਦੀਆਂ ਔਰ ਤੁਹਾਡੇ ਬਜਟ ਜਿਹੜੇ ਆ ਉੱਪਰ ਥੱਲੇ ਚਲੇ ਗਏ ਸੋ ਕੋਈ ਵੀ ਫੈਕਟਰ ਜਿਹੜਾ ਉਹ ਤੁਹਾਡੇ ਫੇਵਰ ਚ ਰਿਹਾ ਨਹੀਂ ਸੋ ਇਸ ਕਰਕੇ ਉਹ ਪ੍ਰੋਜੈਕਟ ਸਿਰੇ ਚੜੇ ਨਹੀਂ ਔਰ ਮੈਨੂੰ ਕੋਈ ਕੰਮ ਦਾ ਮਤਲਬ ਇੱਕ ਤੇ ਇੰਝ ਘਾਟਾ ਨਹੀਂ ਰਿਹਾ ਕਦੀ ਵੀ ਈਵਨ ਕੋਵਿਡ ਦੇ ਦੌਰਾਨ ਵੀ ਕਿਉਂਕਿ ਮੈਂ ਇੰਸਟਾਗ੍ਰਾਮ ਦੇ ਥਰੂ ਬਹੁਤ ਕੰਮ ਕਰ ਰਿਹਾ ਐਜ਼ ਐਨ ਇਨਫਲੂਐਂਸਰ ਜੋ ਕਿ ਪੇਡ ਜੋਬਸ ਹੈ ਜਿਸ ਵਿੱਚ ਮਤਲਬ ਪੈਸਾ ਵੀ ਹੈ ਔਰ ਫੇਮ ਵੀ ਹੈ ਔਰ ਐਕਸਪੋਜ਼ਰ ਵੀ ਹੈ ਸੋ ਮੈਂ ਐਸਾ ਕੋਈ ਕੰਮ ਦੇ ਪਿੱਛੇ ਭੱਜ ਨਹੀਂ ਰਿਹਾ ਬਟ ਮੈਨੂੰ ਅਦਰਵਾਈਜ਼ ਵੀ ਆਫਰਸ ਬਹੁਤ ਆ ਰਹੀਆਂ ਅੱਜ ਹੀ ਮੈਂ ਇੱਕ ਬਹੁਤ ਵੱਡੇ ਸ਼ੂਟ ਵਾਸਤੇ ਨਾ ਕੀਤੀ ਹੈ ਬਿਕੋਜ਼ ਆਫ ਕੋਵਿਡ ਮੈਨੂੰ ਪਤਾ ਤੁਸੀਂ ਸਾਡੇ ਸ਼ੂਟਰ ਵੀ ਨਾ ਕੀਤੀ ਹੈ ਜਸਟ ਬਿਕੋਜ਼ ਆਫ ਕੋਵਿਡ ਵੈਸੇ ਮੈਂ ਕਹਿਣਾ ਚਾਹੁੰਦਾ ਮੈਂ ਬਾਲੀਵੁੱਡ ਮੂਵੀ ਦੀ ਗੱਲ ਕਰ ਰਿਹਾ ਇੱਕ ਬਹੁਤ ਅੱਛੀ ਐਕਟਰ ਵੱਡੀ ਟੌਪ ਮੋਸਟ ਐਕਟ੍ਰੈਸ ਦੇ ਨਾਲ ਬਟ ਮੈਂ ਨਾ ਕੀਤੀ ਬਿਕੋਜ਼ ਸ਼ੂਟ ਬੰਬੇ ਹੈ ਵੀ ਵਿਸ਼ ਕਿ ਤੁਸੀਂ ਉਸ ਤੋਂ ਵੱਡੀ ਫਿਲਮ ਕਰੋ ਜੈਸੇ ਉੱਪਰ ਵਾਲੇ ਦੀ ਹੋਏਗੀ ਮਰਜ਼ੀ ਸਰ ਕੀ ਪਤਾ ਉਹਦਾ ਟੌਪਿਕ ਹੀ ਕੋਵਿਡ ਹੋਵੇ ਸਰ ਕੋਈ ਇਦਾਂ ਦੀ ਫਿਲਮ ਬਣ ਰਹੀ ਹੋਵੇ ਕੋਈ ਇਦਾਂ ਦੀ ਫਿਲਮ ਬਣ ਰਹੀ ਹੋਵੇ ਟੌਪਿਕ ਹੀ ਕੋਵਿਡ ਹੋਵੇ ਉਹਦਾ ਪਰ ਦੇਖੋ ਪਰ ਸ਼ੂਟ ਤੇ ਲੋਕਾਂ ਦੇ ਵਿੱਚ ਹੀ ਹੋਣਾ ਹੈ ਲੋਕੇਸ਼ਨਸ ਤੇ ਜਾ ਕੇ ਹੋਣਾ ਹੈ ਔਰ ਉੱਥੇ ਉਹ ਕਰਾਊਡ ਵੀ ਹੋਣਾ ਹੈ ਔਰ ਸਾਰਾ ਕੋਵਿਡ ਦੇ ਪ੍ਰੋਟੋਕੋਲਸ ਚਾਹੇ ਤੁਸੀਂ ਕਿੰਨੇ ਵੀ ਫੋਲੋ ਕਰ ਲਓ ਇਹ ਜਿਹੜਾ ਨਵਾਂ ਵੇਰੀਐਂਟ ਆਇਆ ਕਿੱਥੋਂ ਨਾ ਕਿੱਥੋਂ ਇਹ ਸਨੀਕ ਇਨ ਕਰਕੇ ਆਈ ਜਾ ਸੋ ਆਪਣੇ ਵੱਲੋਂ ਕੋਸ਼ਿਸ਼ ਹੈ ਮੇਰੀ ਤੁਸੀਂ ਬੰਬੇ ਦੇ ਕਈ ਸਾਰੇ ਪ੍ਰੋਜੈਕਟਸ ਕਰ ਲਏ ਹੋਰ ਕਈ ਪਾਈਪਲਾਈਨ ਦੇ ਵਿੱਚ ਵੀ ਨੇ ਪੰਜਾਬ ਦੇ ਵਿੱਚ ਵੀ ਕੰਮ ਕਰ ਲਿਆ ਜਿਹੜੀ ਤੁਹਾਡੀ ਫਸਟ ਪ੍ਰਾਇਓਰਿਟੀ ਰਹੇਗੀ ਉਹ ਹਮੇਸ਼ਾ ਦੇ ਲਈ ਕਿਸ ਸਿਨੇਮਾ ਦੇ ਲਈ ਰਹੇਗੀ ਪੰਜਾਬੀ ਸਿਨੇਮਾ ਦੇ ਲਈ ਔਰ ਬਾਲੀਵੁੱਡ ਸਿਨੇਮਾ ਦੇ ਲਈ ਦੇਖੋ ਪੰਜਾਬੀ ਤੇ ਮੇਰੀ ਰੂਟਸ ਹੈ ਪੰਜਾਬ ਵਿੱਚ ਸੋ ਇੱਕ ਹੁੰਦਾ ਨਾ ਸੌਫਟ ਕਾਰਨਰ ਉਹ ਤੇ ਹਮੇਸ਼ਾ ਰਹੇਗਾ ਹੀ ਰਹੇਗਾ ਇਟ ਵਿਲ ਆਲਵੇਜ਼ ਬੀ ਦੇਅਰ ਉਹਨੂੰ ਤੁਸੀਂ ਬਿਲਕੁਲ ਡਿਨਾਈ ਜਾਂ ਰੂਲ ਆਊਟ ਕਰ ਹੀ ਨਹੀਂ ਸਕਦੇ ਔਰ ਕੋਈ ਐਸੀ ਸਿਚੁਏਸ਼ਨ ਕ੍ਰੀਏਟ ਹੋਈ ਤੇ ਉਸ ਵੇਲੇ ਸੋਚਾਂਗਾ ਕਿ ਹਾਂ ਬਟ ਮੇਰਾ ਮੇਰਾ ਖਿਆਲ ਹੈ ਕਿ ਮੇਰਾ ਝੁਕਾਵ ਪੰਜਾਬੀ ਦੇ ਵੱਲ ਜ਼ਿਆਦਾ ਜਾਏਗਾ ਗ੍ਰੇਟ ਗ੍ਰੇਟ ਸਰ ਇੱਥੇ ਨਾ ਕਿ ਮੈਂ ਇੱਕ ਤੁਹਾਨੂੰ ਰਾਊਂਡ ਖੇਡਣਾ ਚਾਹੂੰਗਾ ਦਾ ਰਾਊਂਡ ਦਾ ਨਾਮ ਹੈ ਚਿਲ ਰਾਊਂਡ ਤੇ ਬੜੇ ਤੁਸੀਂ ਚਿਲ ਪਿਲ ਹੋ ਕੇ ਉਹਦੇ ਆਨਸਰ ਕਰਿਓ ਉਹਦਾ ਕਿਸੇ ਨਾਲ ਵੀ ਕੋਈ ਲੈਣਾ ਦੇਣਾ ਨਹੀਂ ਹੈਗਾ ਸੋ ਵੀ ਜਸਟ ਨੀਡ ਯੋਰ ਓਪੀਨੀਅਨ ਕਿ ਤੁਹਾਡਾ ਆਨਸਰ ਕੀ ਜਾਂਦਾ ਹੈ ਸੋ ਮੇਰਾ ਪਹਿਲਾ ਸਵਾਲ ਹੈਗਾ ਕੋਈ ਐਸੀ ਬਾਲੀਵੁੱਡ ਜਾਂ ਪੰਜਾਬ ਦੀ ਅਦਾਕਾਰਾ ਜਿਹਨੂੰ ਦਿਨੇਸ਼ ਮੋਹਨ ਡੇਟ ਕਰਨਾ ਚਾਹੁੰਗੇ ਮਤਲਬ ਓਲਡਰ ਜਨਰੇਸ਼ਨ ਦੀ ਗੱਲ ਕਰਾਂ ਜਾਂ ਨਹੀਂ ਸਰ ਕੋਈ ਵੀ ਜਨਰੇਸ਼ਨ ਹੋ ਸਕਦਾ ਇਟਸ ਆਲ ਅਬਾਊਟ ਕਿ ਤੁਹਾਡੀ ਦੇਖੋ ਪਸੰਦ ਕੀ ਹੈ ਓਲਡਰ ਜਨਰੇਸ਼ਨ ਵਿੱਚੋਂ ਰੇਖਾ ਜੀ ਔਰ ਨਵੀਂ ਜਨਰੇਸ਼ਨ ਵਿੱਚੋਂ ਦੀਪਿਕਾ ਪਾਦੂਕੋਣ ਜੀ ਸਰ ਅ ਗਰਲ ਯੂ ਵਾਂਟ ਟੂ ਮੈਰੀ ਅ ਗਰਲ ਆਈ ਵਾਂਟ ਟੂ ਮੈਰੀ ਜੀ ਆਈ ਵੁੱਡ ਰਾਦਰ ਵਾਂਟ ਟੂ ਮੈਰੀ ਅ ਔਮਨ ਨਾਟ ਅ ਗਰਲ ਮਤਲਬ ਬਾਲੀਵੁੱਡ ਦੀ ਜਾਂ ਕੋਈ ਵੀ ਇਹਦੇ ਵਿੱਚ ਵੀ ਫੀਮੇਲ ਆਰਟਿਸਟ ਕੋਈ ਵੀ ਹੋ ਸਕਦਾ ਹੈ ਦੇਖੋ ਮੈਂ ਮੈਰਿਜ ਦੀ ਇੰਸਟੀਟਿਊਸ਼ਨ ਵਿੱਚ ਹੁਣ ਇਸ ਵੇਲੇ ਬਿਲੀਵ ਨਹੀਂ ਕਰਦਾ ਜੀ ਸੋ ਉਹ ਬਾਲੀਵੁੱਡ ਵਿੱਚ ਹੋਵੇ ਚਾਹੇ ਹਾਲੀਵੁੱਡ ਵਿੱਚ ਹੋਵੇ ਮੈਂ ਨਹੀਂ ਕਰਨੀ ਸਰ ਕੋਈ ਇੱਕ ਐਸਾ ਨਾਮ ਜਿਹਦੇ ਨਾਲ ਤੁਸੀਂ ਐਕਸਟਰਾ ਮੈਰਿਟਲ ਅਫੇਅਰ ਰੱਖਣਾ ਚਾਹੋ ਮਤਲਬ ਮੈਂ ਤੇ ਸਿੰਗਲ ਹਾਂ ਫਿਲਹਾਲ ਸੋ ਮੇਰਾ ਕੋਈ ਐਕਸਟਰਾ ਆਪਾਂ ਤਾਂ ਇਮੇਜਿਨ ਸਰ ਸਿਰਫ ਇਮੇਜਿਨ ਕਰ ਰਹੇ ਹਾਂ ਆਪਾਂ ਕਿ ਹਨਾ ਅੱਛਾ ਪ੍ਰਿਯੰਕਾ ਚੋਪੜਾ ਬਹੁਤ ਅੱਛਾ ਨਾਮ ਹੈ ਇੱਕ ਐਸੀ ਅਦਾਕਾਰਾ ਦਾ ਨਾਮ ਜਿਹਦੇ ਨਾਲ ਤੁਸੀਂ ਜਾ ਕੇ ਸਟਰੀਟ ਫੂਡ ਇੰਜੋਏ ਕਰਨਾ ਚਾਹੋ ਮਤਲਬ ਜੋ ਨਾਮ ਮੇਰੇ ਦਿਮਾਗ ਵਿੱਚ ਆ ਰਿਹਾ ਉਹ ਮੈਂ ਲੈ ਨਹੀਂ ਪਾਵਾਂਗਾ ਕਿਉਂਕਿ ਕੰਗਨਾ ਰਣਾਵਤ ਵੈਲ ਡਨ ਸਰ ਮਤਲਬ ਫਿਰ ਦੇਖੀ ਜਾਏਗੀ ਸਟਰੀਟ ਦੇ ਉੱਪਰ ਫੂਡ ਮਿਲੇਗਾ ਜਾਂ ਨਹੀਂ ਮਿਲੇਗਾ ਅਮੇਜ਼ਿੰਗ ਇੱਕ ਐਸੀ ਅਦਾਕਾਰਾ ਜਿਹਦੇ ਨਾਲ ਤੁਸੀਂ ਸ਼ੋਪਿੰਗ 'ਤੇ ਜਾਣਾ ਚਾਹੋ ਪਰ ਉੱਥੇ ਸਿਚੁਏਸ਼ਨ ਇਹ ਹੈ ਕਿ ਸ਼ੋਪਿੰਗ ਦੇ ਸਾਰੇ ਪੈਸੇ ਉਹ ਅਦਾਕਾਰਾ ਪੇ ਕਰੇਗੀ ਕਰੀਨਾ ਕਪੂਰ ਆਫ ਕੋਰਸ ਬਿਕੋਜ਼ ਉਹ ਸ਼ੋਪੋਹੋਲਿਕ ਹੈ ਪੈਸਾ ਵੀ ਬਹੁਤ ਹੈ ਉਹਨਾਂ ਕੋਲ ਉਹਨਾਂ ਨੂੰ ਸ਼ੋਪਿੰਗ ਦਾ ਵੀ ਬਹੁਤ ਸ਼ੌਕ ਹੈ ਔਰ ਵੱਡੀ ਏਜ ਦੇ ਆਦਮੀ ਦੇ ਆਸ ਪਾਸ ਉਹਨੂੰ ਰਹਿਣ ਦੀ ਆਦਤ ਹੈ
सर अगेन आई एम सेइंग हैट्स ऑफ टू यू सर, हैट्स ऑफ, वेल डन सर। अगला अराउंड द नाम है माय फर्स्ट, सो लाइफ दे विच फर्स्ट टाइम कुछ भी जुड़ी अचीवमेंट हुई होवे, कोई याद जुड़ी हुई होवे, कि इसे नाल मीटिंग होवे, वो तुसी शेयर करियो। सो माय फर्स्ट क्वेश्चन इज माय फर्स्ट क्रश। माय फर्स्ट क्रश वाज इन कॉलेज एंड जी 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 बिल्कुल, शी वाज अ क्रिश्चियन गर्ल एंड बहुत प्रिटी सी, और बस कॉलेज जिन होंदा नॉर्मल स्टूडेंट्स दा कोई गलबात नहीं हुई क्योंकि सामने जाते ही मेरे पसीने छुट जाते सी, बट वो सपने चलता रहा क्रश। सर स्टार बनने तो बाद कभी उन्हां नाल मुलाकात हुई जां तुसी कभी देखिया होवे उन्हां नूं जां कदे पिक्चर सामने आ गई होवे कुछ इदां दा? हाँ पिक्चर सामने आई है, लेटेस्ट पता लग्या कि वो मीडिया च हैगे और बड़ा नाम है उन्हां दा, बट मैं कभी कोशिश नहीं कीती। आई हैव टू फाइंड आउट सर, मैनूं लभना पैणा। प्लीज ओके। माय फर्स्ट जॉब, my first job was as a teacher in a college, जी. college lecturer, हाँ जी, English language पढ़ाता सी। my first income, my first income was, मैं हाली काली याद कर रहा सी जब मैं सारा review कर रहा सी life, 650 रुपए तो मैं start किया सी per month। सर कितने साल पहले दी गल है? ऐ गल है 1980। oh my god, 1980 मेरे पहले दी गल है सर। जी जी बिल्कुल। Great, great, great. Sir, next question is my first celebrity meeting. My first celebrity meeting was with, of course, Salman Khan ji. और क्योंकि मैं भारत मूवी विच कम कर रहा सी और उन्हां दा टेंट और मेरी वैनिटी आसपास ही सी और उत्थे उन्हां नाल मुलाकात हुई और विदिन 5 मिनट्स मैं एक गल रियलाइज कर ली कि कई बारी इंप्रेशन कुछ होर होंदा है साडी नजर च, पर असल च इंसान जड़ा है वो कुछ होर होंदा। सो आई फाउंड हिम वेरी डाउन टू अर्थ, वेरी चिल्ड आउट, नॉर्मल, आराम नाल गल करन वाले, कोई ऐसा नहीं कि हाँ जी पता नहीं किस किस दे नाल तुसी गल कर रहे हो, ऐसी कोई फीलिंग मैनू आई नहीं। माय फर्स्ट ऑडिशन मेरी मॉडलिंग वास्ते सी, वो मैं बहुत बारी गल कर चुका, मैं जाना नहीं चाहता सी और बहुत मुश्किल गया और उत्थे मैं सिलेक्ट हो गया, बट जड़ी सब तो इंटरेस्टिंग ऑडिशन है वो जड़ी मैं एक्टिंग वास्ते पहली ऑडिशन वास्ते गया सी, यशराज दी मूवी सी, मैनू नाम नहीं हुण याद उहदा, और बहुत सारे लोग उत्थे दिल्ली आए हुए सी ऑडिशन वास्ते और मैनू मेरी सिस्टर जबरदस्ती लै गई और उन्होंने मैनू स्क्रिप्ट पकड़ा दिता जांदे आई और मैं स्क्रिप्ट देखा और मैं क्या यार ये लाइना याद करके बोलूंगा खिंच मैं, और मैं रियलाइज किया कि तुहानू अलग कमरे च नहीं ले जाते, सब लोगों के सामने ही तुहानू ऑडिशन करन वास्ते कहंदे ने। सो मैं जदों मेरा नंबर आया मैं जाके खड़ा होया, शुरू करन तो पहले मैं उन्हें फोटोग्राफर नूं पुछया कि सर वॉशरूम है, मैं एक मिनट वॉशरूम होके आना, और मैं गया और मैं अपनी सिस्टर नूं कहा हो गया मेरा ऑडिशन, चलो हुण घर चल, और मैं वापस नहीं गया, भज गया उत्थों। माय फर्स्ट रिजेक्शन देयर हैव बीन मेनी, बहुत बहुत हुई हैं, बट कुछ चीजा ना तुहाडे दिल नूं लग जांदियां और तुसी मतलब हुणे रीसेंटली एक बहुत वड्डे डिजाइनर, मैं नाम नहीं लांगा, बिल्कुल सारा कुछ फाइनल करके एयर टिकट आके होटल बुकिंग होके लास्ट मोमेंट के ऊपर उन्होंने मैनू ड्रॉप कर दिया। आई डोंट नो की रीजन होंगे, आई रिस्पेक्ट एवरीबडीज रीजन, पर मैनू पर्सनली बहुत फील होया, बहुत बहुत आई वेंट इनटू डिप्रेशन, बट फिर मैनू ध्यान आया कि यार जो भी तेरे नाल इंज कुछ होंदा है तैनू उस तो वड्डा काम मिल जाता है, और यकीन मनो एक हफ्ते के अंदर अंदर मैनू एक बहुत वड्डे फैशन शो की कॉल आ गई जो बहुत ही सुपर हिट गया और बहुत उठे बहुत अच्छा बढ़िया ट्रीटमेंट मिला। दैट्स कॉल ना कि जो भी होता चंगे लिए होता जी। जी एग्जैक्टली जी। नाउ अपार्ट फ्रॉम दिस हुन असी किसी भी इंडस्ट्री दे विच होइए तो सानू उहदे नाल फुल ऑन जुड़ के रहना पैंदा, नो मैटर कि सानू फॉलो करना पैंदा, फीडबैक लेना पैंदा, आला दुआला देखना पैंदा, अपडेटेड रहना पैंदा। सो अपनी फील्ड दे लई तुसी किन्ना क फॉलो कर रहे हो दूसरियां नूं जां किन्ना क अपडेट रह रहे हो, तुहाडा फेवरेट कौन आ? जी मैं मतलब इंस्टाग्राम ते बहुत लोगों नूं मतलब ट्रैक करना, मैं फॉलो नहीं ऐडा करदा बिकॉज़ फॉलोइंग इज थोड़ा मैनूं बोरिंग लगदा जी। पर सर फिर ओह स्टॉक हो गया, ट्रैक नहीं होया। जी स्टॉक हो गया नहीं, स्टॉक होता है जब तुसी दूसरे नूं कोई मैसेज भी भेजो मतलब और गलत हिंट मारो उन्हें स्टॉकिंग कहते हैं, तुसी सिर्फ चेक कर रहे हो, पॉजिटिव एनर्जी ले रहे हो तो उन्हें ट्रैकिंग ही कहते हैं। तो बहुत जी बहुत इन्फ्लुएंसर्स हैं जिन्हों का मैं देखना इंस्टाग्राम के उपर, फेसबुक के उपर, और फिर जो भी चीज पॉजिटिव लगती है कोशिश करना के हाँ
ਉਹਨੂੰ ਮੈਂ ਅਡਾਪਟ ਕਰਾਂ। ਸਰ ਟਾਈਮ ਦੇ ਨਾਲ ਪੰਜਾਬੀ ਮਿਊਜ਼ਿਕ ਬਹੁਤ ਜ਼ਿਆਦਾ ਚੇਂਜ ਹੋ ਰਿਹਾ, ਹੁਣ ਕਿੰਨਾ ਅਪਡੇਟ ਹੋ ਗਿਆ, ਮੈਨੂੰ ਲੱਗਦਾ ਤੁਸੀਂ ਵੀ ਕਿੰਨੇ ਵੇਰੀਏਸ਼ਨ ਦੇਖ ਲਏ ਹੋਣਗੇ, ਤੁਹਾਨੂੰ ਬੈਸਟ ਪੰਜਾਬੀ ਮਿਊਜ਼ਿਕ ਕਿਹੜੇ ਟਾਈਮ ਦਾ ਲੱਗਦਾ ਸੀਗਾ ਜਾਂ ਕਿਹੜਾ ਪੰਜਾਬੀ ਆਰਟਿਸਟ ਤੁਹਾਡਾ ਫੇਵਰਿਟ ਰਿਹਾ ਸ਼ੁਰੂ ਤੋਂ ਲੈ ਕੇ ਹੁਣ ਤੱਕ? ਦੇਖੇ ਮੇਰਾ ਪਹਿਲੇ ਮਤਲਬ ਮੈਂ ਮਿਊਜ਼ਿਕ ਵਿੱਚ ਮੈਨੂੰ ਬਹੁਤ ਇੰਟਰਸਟ ਰਿਹਾ ਔਰ ਘਰ ਵਿੱਚ ਵੀ ਬਹੁਤ ਮਾਹੌਲ ਰਿਹਾ। ਸੋ ਇੱਕ ਪਹਿਲੇ ਸਿੰਗਰ ਹੁੰਦੇ ਸੀ ਸੁਰਿੰਦਰ ਕੌਰ ਜੀ, ਸੋ ਹਾਂ ਉਹਨਾਂ ਦੇ ਗਾਣੇ ਮੈਨੂੰ ਬਹੁਤ ਬਹੁਤ ਅੱਛੇ ਲੱਗਦੇ ਸੀ ਔਰ ਹਰ ਘਰ ਵਿੱਚ ਚੱਲਦੇ ਸੀ ਉਹ ਗਾਣੇ। ਹੁਣ ਇੰਸਟਾਗ੍ਰਾਮ ਦੇ ਉੱਪਰ ਜਿਹੜਾ ਟ੍ਰੈਂਡ ਆ ਰਿਹਾ ਉਹ ਬਹੁਤ ਮੈਨੂੰ ਵਧੀਆ ਲੱਗਦਾ ਹੈ ਕਿ ਪੁਰਾਣੇ ਗਾਣੇ ਜਿਹੜੇ ਆ ਉਹ ਜਾਂ ਤੇ ਓਰਿਜਿਨਲ ਟਰੈਕ ਜਾਂ ਥੋੜਾ ਜਿਹਾ ਉਹਨਾਂ ਨੂੰ ਰੀਮਿਕਸ ਕਰਕੇ ਔਰ ਜੀ ਉਹ ਦੁਬਾਰਾ ਆ ਰਹੇ ਹੈ। ਔਰ ਦੇਖੇ ਹਰ ਸਿੰਗਰ ਦਾ ਵੀ ਇੱਕ ਜਰਨੀ ਹੁੰਦਾ ਹੈ, ਜੋ ਵੀ ਸਿੰਗਰ ਹੈ ਉਹਨਾਂ ਦਾ, ਹੁਣ ਸਿੰਗਰ ਹੈ ਉਹਨਾਂ ਦਾ ਗਾਣਾ ਆਇਆ ਜਿਹੜਾ ਡਾਂਸ ਮੇਰੀ ਰਾਣੀ, ਨਾਚ ਮੇਰੀ ਰਾਣੀ ਬਾਈ ਗੁਰੂ ਰੰਧਾਵਾ। ਹਾਂ ਗੁਰੂ ਰੰਧਾਵਾ ਨਾਚ ਮੇਰੀ ਰਾਣੀ ਫਸਟ ਵਰਸ਼ਨ ਸੀ, ਸੈਕਿੰਡ ਵਰਸ਼ਨ ਆਇਆ ਡਾਂਸ ਮੇਰੀ ਰਾਣੀ। ਸੋ ਉਸ ਗਾਣੇ ਦੀ ਪ੍ਰਮੋਸ਼ਨ ਵਾਸਤੇ ਉਹ ਕਪਿਲ ਸ਼ਰਮਾ ਦੇ ਸ਼ੋਅ ਵਿੱਚ ਗਏ ਤੇ ਉੱਥੇ ਉਹਨਾਂ ਨੇ ਰੈਂਡਮਲੀ ਗਾਣਾ ਗਾਇਆ, ਪੁਰਾਣਾ ਇੱਕ ਗਾਣਾ ਹੈ ਤੇਰੇ ਨਾਮ ਕਾ ਮੁਸਾਫਿਰ ਤੇਰੇ ਘਰ ਕੋ ਢੂੰਡਤਾ ਹੈ। ਸੋ ਉਹ ਗਾਣਾ ਜਿਹੜਾ ਉਹਨਾਂ ਨੇ ਰੈਂਡਮਲੀ ਗਾਇਆ ਉਹ ਐਡਾ ਵਧੀਆ ਗਾਇਆ ਹੈ ਔਰ ਐਡਾ ਤੁਹਾਡੇ ਦਿਲ ਨੂੰ ਟੱਚ ਕਰਦਾ। ਸੋ ਇਹ ਡਿਸਾਈਡ ਕਰਨਾ ਨਾ ਬੜਾ ਮੁਸ਼ਕਿਲ ਹੈ ਕਿ ਜਿਹੜੇ ਕਰੰਟ ਹਿੱਟ ਚੱਲ ਰਹੇ ਹੈ ਉਹ ਵਧੀਆ ਹੈ ਜਾਂ ਜਿਹੜੇ ਪੁਰਾਣੇ ਗਾਣੇ ਸੀ ਉਹ ਵਧੀਆ। ਮੈਨੂੰ ਆਫਕੋਰਸ ਪੁਰਾਣੇ ਗਾਣੇ ਜੋ ਹੈ ਉਹ ਬਹੁਤ ਅਪੀਲਿੰਗ ਲੱਗਦੇ ਹੈ। ਹੁਣ ਦੇ ਟਾਈਮ ਦਾ ਕੋਈ ਆਰਟਿਸਟ ਤੁਹਾਡਾ ਫੇਵਰਿਟ ਹੈ ਪੰਜਾਬੀ ਸਿੰਗਰਸ ਦੇ ਵਿੱਚੋਂ? ਹੁਣ ਇਸ ਵੇਲੇ ਗੁਰੂ ਰੰਧਾਵਾ ਆਫਕੋਰਸ, ਪਲੱਸ ਮੈਨੂੰ ਮਤਲਬ ਥੋੜਾ ਨਾ ਨੇਮਸ ਦੇ ਨਾਲ ਪ੍ਰੋਬਲਮ ਹੁੰਦੀ ਹੈ। ਇੱਕ ਸਿੰਗਰ ਹੈ ਜਿਹੜੇ ਕੈਨੇਡਾ ਵਿੱਚ ਰਹਿੰਦੇ ਆ ਜਿਨ੍ਹਾਂ ਨੇ ਆਪਣੀ ਸਟੋਰੀ ਦੀ ਵੀ ਗੱਲ ਕੀਤੀ ਹੈ ਕਿ ਉਹਨਾਂ ਦੇ ਪੇਰੈਂਟਸ ਨਹੀਂ ਹੈ ਐਂਡ ਬਟ ਹੀ ਇਜ਼ ਅ ਵੈਰੀ ਗੁੱਡ ਕਰਨ ਔਜਲਾ। ਯੈਸ ਯੈਸ ਉਹ ਮੈਨੂੰ ਬਹੁਤ ਵਧੀਆ ਲੱਗਦੇ ਹੈ। ਹੁਣ ਤੁਹਾਨੂੰ ਵੀ ਪਤਾ ਕਿ ਮੈਂ ਕਿਸ ਟੌਪਿਕ ਦੇ ਉੱਪਰ ਆਵਾਂ, ਕਿਉਂਕਿ ਤੁਸੀਂ ਮਿਊਜ਼ਿਕ ਦੀ ਗੱਲ ਛੇੜੀ, ਤੁਸੀਂ ਕਿਹਾ ਮਿਊਜ਼ਿਕ ਮੇਰੇ ਘਰ ਦੇ ਵਿੱਚ ਰਿਹਾ ਔਰ ਸਾਨੂੰ ਪਤਾ ਕਿ ਤੁਸੀਂ ਬਹੁਤ ਅੱਛਾ ਸਿੰਗ ਵੀ ਕਰਦੇ ਹੋ, ਤਾਂ ਕੋਈ ਵੀ ਇੱਕ ਇੱਦਾਂ ਦਾ ਪਿਆਰਾ ਜਿਹਾ ਗੀਤ ਸਾਡੀ ਆਡੀਅੰਸ ਦੇ ਲਈ ਹੋ ਜਾਵੇ ਸਰ ਪਲੀਜ਼। ਬਿਲਕੁਲ ਬਿਲਕੁਲ ਗਾ ਸਕਦਾ ਹੀ ਨਹੀਂ, ਮਤਲਬ ਈਵਨ ਟ੍ਰੇਨ ਦੇ ਅੱਗੇ ਮੈਨੂੰ ਲਿਟਾ ਦਿਓ ਨਾ ਕਿ ਗਾਣਾ ਗਾਏਗਾ, ਕੋਈ ਤਾਂ ਜੱਜ ਨਹੀਂ ਕਰ ਰਿਹਾ। ਨੋ ਨੋ ਪਲੀਜ਼ ਨੋ ਨੋ, ਜੱਜ ਦੀ ਗੱਲ ਹੀ ਨਹੀਂ ਹੈ, ਮੈਨੂੰ ਆਉਂਦਾ ਹੀ ਨਹੀਂ ਗਾਣਾ। ਮੈਂ ਉਸ ਮਾਟੀ ਕਾ ਵਰਿਕਸ਼ ਨਹੀਂ ਜਿਸਕੋ ਨਦੀਓ ਨੇ ਸੀਚਾ ਹੈ, ਬੰਜਰ ਧਰਤੀ ਪੇ ਪਲ ਕੇ ਮੈਨੇ ਮ੍ਰਿਤਯੂ ਸੇ ਜੀਵਨ ਖਿੱਚਾ ਹੈ, ਮੈਂ ਪੱਥਰ ਪੇ ਲਿਖੀ ਇਬਾਰਤ ਹੂੰ, ਸ਼ੀਸ਼ੇ ਸੇ ਤੁਮ ਕਿਆ ਤੋੜੋਗੇ, ਮਿਟਨੇ ਵਾਲਾ ਮੈਂ ਨਾਮ ਨਹੀਂ, ਤੁਮ ਮੁਝਕੋ ਕਿਆ ਰੋਕੋਗੇ। ਮਤਲਬ ਜੋ ਵੀ ਲਾਈਨਸ ਜਿਨ੍ਹਾਂ ਵਿੱਚ ਕੁਛ ਸਟਰਗਲ ਨਜ਼ਰ ਆਉਂਦੀ ਹੈ ਜਾਂ ਸਰਕਮਸਟਾਂਸਿਸ ਨਾਲ ਫਾਈਟ ਕਰਕੇ ਕੋਈ ਇਨਸਾਨ ਉੱਪਰ ਆਉਣ ਦੀ ਕਹਾਣੀ ਹੁੰਦੀ ਹੈ, ਉਹ ਸਾਰੀਆਂ ਲਾਈਨਸ ਮੈਨੂੰ ਬਹੁਤ ਅਪੀਲ ਕਰਦੀਆਂ। ਕਿਆ ਬਾਤ ਹੈ ਸਰ। ਹੁਣ ਜਾਣ ਤੋਂ ਪਹਿਲਾਂ ਅਸੀਂ ਸਾਰੇ ਜਾਣਨਾ ਚਾਹੁੰਦੇ ਹਾਂ ਕਿ ਦਿਨੇਸ਼ ਮੋਹਨ ਜੀ ਉਹਨਾਂ ਦੇ ਕੋਵਿਡ ਤਾਂ ਹੈ ਹੀ ਆ, ਨੈਕਸਟ ਅਪਕਮਿੰਗ ਪਲਾਨਸ ਕੀ ਨੇ, ਅਸੀਂ ਕਿਹਦੇ ਕਿਹਦੇ ਵਿੱਚ ਤੁਹਾਡਾ ਚਿਹਰਾ ਨੂੰ ਦੇਖਾਂਗੇ ਸੀ? ਦੇਖੀਏ ਇੱਕ ਮੇਰੀ ਮਲਿਆਲਮ ਮੂਵੀ ਬਿਲਕੁਲ ਰਿਲੀਜ਼ ਹੋਣ ਵਾਲੀ ਸੀ, ਉਹ ਥੋੜਾ ਜਿਹਾ ਪੋਸਟਪੋਨ ਹੋ ਗਿਆ। ਇੱਕ ਤਾਮਿਲ ਮੂਵੀ ਰਿਲੀਜ਼ ਹੋਣ ਵਾਲੀ ਸੀ, ਉਹ ਪੋਸਟਪੋਨ ਹੋ ਗਿਆ। ਇੱਕ ਬਾਲੀਵੁੱਡ ਮੂਵੀ ਦਾ ਸ਼ੂਟ ਜਿਹੜਾ ਉਹ ਚੱਲ ਰਿਹਾ, ਉਹ ਸ਼ਾਇਦ ਅਗਲੇ ਸਾਲ ਰਿਲੀਜ਼ ਹੋਏਗੀ। ਬਾਕੀ ਜਿਹੜੇ ਐਡਵਰਟਾਈਜ਼ਮੈਂਟਸ ਹੈ ਜਾਂ ਮਿਊਜ਼ਿਕ ਵੀਡੀਓਜ਼ ਹੈ ਜਾਂ ਵੈਬ ਸੀਰੀਜ਼ ਹੈ ਉਹ ਸਭ ਕਾਫੀ ਮੈਂ ਕੰਮ ਕੀਤਾ, ਉਹ ਥੋੜੀ ਥੋੜੀ ਦੇਰ ਤੋਂ ਬਾਅਦ ਰਿਲੀਜ਼ ਹੁੰਦੇ ਰਹਿਣਗੇ। ਬਾਕੀ ਇੰਸਟਾਗ੍ਰਾਮ ਦੇ ਉੱਪਰ ਤੇ ਐਵਰੀ ਡੇ ਦੇਖ ਸਕਦੇ ਹੋ ਕਿ ਮੈਂ ਕੀ ਨਵਾਂ ਕਰ ਰਿਹਾ। ਸਰ ਥੈਂਕ ਯੂ ਸੋ ਮਚ ਐਂਡ ਵਿਸ਼ ਯੂ ਵੈਰੀ ਗੁੱਡ ਲੱਕ, ਕਿਉਂਕਿ ਸਾਨੂੰ ਪਤਾ ਹੀ ਨਹੀਂ ਲੱਗਾ ਕਿ ਗੱਲਾਂ ਕਿਵੇਂ ਖਤਮ ਹੋ ਗਈਆਂ, ਬਹੁਤ ਸੋਹਣੀਆਂ ਗੱਲਾਂ ਬਾਤਾਂ ਆਈਆਂ ਐਂਡ ਵਿਸ਼ ਯੂ ਗੁੱਡ ਲੱਕ ਕਿ ਤੁਸੀਂ ਇਸ ਤੋਂ ਵੀ ਸੋਹਣਾ ਹੋਰ ਕੰਮ ਸਾਰੇ ਆਪਣੇ ਫੈਨਸ ਦੇ ਲਈ ਸਾਡੇ ਸਾਰਿਆਂ ਦੇ ਲਈ ਕਰਦੇ ਰਹੋ। ਥੈਂਕ ਯੂ ਸੋ ਮਚ ਸਰ ਫੋਰ। ਥੈਂਕ ਯੂ ਸੋ ਮਚ ਜੀ, ਮੋਸਟ ਵੈਲਕਮ, ਗੋਡ ਬਲੈਸ ਯੂ। ABP ਸੌਂਚਾ, ਜੋਸ਼, ਜਜ਼ਬਾ, ਜਨੂੰਨ।